हाँ जी, बोट ਦਾ ਪਹਿਲਾ ਪਾਰਟੀ ਸਪੀਕਰ ਜਿਸ 'ਚ ਤੁਹਾਨੂੰ ਦੋ UHF ਵਾਇਰਲੈਸ ਮਾਈਕ ਮਿਲਣਗੇ, ਉਹ ਵੀ ਚਾਰਜੇਬਲ। ਇਹ ਹੈ ਬੋਟ ਪਾਰਟੀਫਲ ਅਲਟਰਾ 260 ਵੋਟ ਵਿੱਚ ਪਾर्टी स्पीकर। अमेजिंग लाइटिंग, साउंड अच्छी है, लेटेस्ट मॉडल है। बाकी होर भी बहुत सारे फीचर ने। मेन ਤੁਹਾਨੂੰ ਦੋ ਵਾਇਰਲੈਸ ਮਾਈਕ ਮਿਲਣਗੇ ਜੋ ਕਿ ਬਹੁਤ ਸਾਰੇ ਲੋਕ ਮੰਗਦੇ ਸੀਗੇ ਤੇ ਅਵੇਲੇਬਲ ਹੈਗਾ ਤੇ ਗੈਜਟ ਸਟੋਰ ਤੇ। ਲੈਣ ਵਾਸਤੇ ਆ ਜਾਓ ਪ੍ਰਤਾਪ ਬਾਗ ਦੀ ਬੈਕ ਸਾਈਡ ਜਲੰਧਰ।